टेस्ट है मैं ये कर लूंगा और सुबह के तुझे कल और कल से कर लूंगा मैं तो पेन निकल छोटे सब मैं फिट डाल दूंगा अल्लाह कमाओ Jump on the horse now, I'm sure. Look. Okay, can we have all the family together, please? All the family together. Careful. Thank you.
आपकी भी महान कृपा परमेश्वर संसार आपकी ने दोहा परिवारों में खुशियां दी बख्शिश की थी जो स्वतंत्र बारात आ गई है सतगुरु जी दोनों परिवार आपस में प्रेमी हो रही है आप मेहर करो कृपा करो मेरे भया दोहा परिवारों में इसके सुख रखो आपस में एकता इतफाक प्रेम प्यार सत्कार वाला जीवन रखना सुभाग जोड़ी हुई लंबी आयु सिखी जीवन बोले लड़के सर मेरा शौक है मिलनी बंद कर सो आओ जो पहली मिलनी है वो पिताजी की मिलनी है सरदार रविंदर सिंह जी गहीर सरदार रविंदर सिंह जी मानवे नाना जी की मिलनी सरदार हरभजन सिंह जी पारज ते सरदार करम सिंह जी मामा जी की मिलनी है सरदार दारा सिंह जी पारज ते सरदार गुरजीत सिंह चन्न अगली मिलनी जो है वो चाचा जी की मिलनी सरदार मनजीत सिंह कलसी ते सरदार इंद्रजीत सिंह कुमार I'd win in real life. He's got no chance, Tommy. I got the weight beyond. Yeah, yeah. Lower centre of gravity. He's not the right weight class for me. Don't be running back.
अगले मिलने ब्रदर इन लॉ से हैं सरदार राजपाल सिंह लाल अते सरदार रणजीत सिंह पटेल ललत बिलावल गावे अपनी अपनी पांत अष्टपुत्र पैरों के गावे गायन पात्र दुतिया माल को सक अलापे संग रागनी पांचो थापे गोंड करी अर्देव गंधारी गंधारी सी उती उचारी तनासरी ए पांचो गाई माल रा कौशक संगलाई मारु मस्त अंग में वारा परबल चंद कौशक को पारा खाओ खट औ पौरा नंद गाये अष्टमाल कौशक संग लाए पुन आयो हिंडोल पंच कार संग अष्ट सुद उठे तान कलोल
गायन तार मिला वही तेलंगी देव करियाई बसंती संदूर सोहाई सास अहेली ले पार जा संग लाई पांचो आर जा सुरमा नंद पास कर आई चंद्र बिंब मंगलन सो आए सरसवान ओ आए बिनोदा गावे सरस बसंत कमोदा अष्ट पुत्र मैं कह सवारी पुन आई दीप की बारी कच्छेली पट मंजे टोटी कई अलाप कामोदी और पूजरी सांग दीप के थाप कालंका कुंतल और रामा कमल कुसुम चंप के नामा गौरा और कांगरा कल्याणा अष्ट पुत्र दीप के जाना सब मिल श्री राघव गावे पांचों संग बरंगल लावे बैरारी करनाटी तरी गवरी गावे आसावरी ते पाछे सिंधवी अलापी श्री राग सो पांचो थापी सालू सारग सागरा और गोंड गंभीर अष्ट पुत्र श्री राग के गोंड कुंभ हमीर कष्ट मेघ राग वै गावे पांचों संग बरंगल लावे सोरठ गोंड मलारी धुनी पुन गावे आसा गुनगुनी ऊचे सुरसो होपन कीनी मेघ राग सो पांचो चीनी बैरा तार गज तार के धारा जबली तार नटे आओ जल तारा पुन गावे शंकर ओ श्यामा मेघ राग पुत्रन के नामा कष्ट राग उन गाए संग राग नीतीश सब पुत्र रागन के अठारह दस बीस कष्ट राग उन गाए संग राग नीतीश सब पुत्र रागन के अठारह दस बीस वाहिगुरु जी का खालसा वाहिगुरु जी की फतेह बोले सो निहाल सत श्री अकाल वाहिगुरु जी का खालसा वाहिगुरु जी की फतेह गुरु की साजी नवाजी साध संगत सारी संगत नू बेनती है कि फतेह बुलाई दो बारी आवाज किसी की भी नहीं आई जिन्हें आप बैठे हैं एक बारी सारा हॉल गूंज उठे सारे गज के गुरु की फतेह बख्शी बुलाओ जी वाहिगुरु जी का खालसा वाहिगुरु जी की फतेह श्री सहज पाठ साहब तुरकी लाही बाणी पातशाह जी की कारजां दी चढ़दी कला खुशियां वास्ते सफलता वास्ते जो रखे हुए सहज पाठां दे भोग पए हन आप हुण जिन्ना चिर संगत बैठ रही है लड़का लड़की नहीं आ जांदे उन्ना चिर आपां
शब्द कीर्तन राही कीर्तन की रंभता करिए बेनती है कि भाई लड़का जदों आवे फिर उस तो बाद लड़की आएगी फिर कारजा की रंभता होनी है आओ प्यार दे नाल आपां शब्द कीर्तन राही मन जोड़िए
पातशाह दे परले पासे कंबल पिया है वो विछा के ते हरदीप सिंह जी जो है पातशाह दे सामुख बैठण दे नाल ही फिर बच्ची अमृता कौर भी आवे तां आपां अगले कार्ज आरंभ कर सकीए। सो बेनती है कलगी दी सेवा करन तो उपरंत एक दो वीरां नूं बेनती है भाई उठ के परले पासे कंबल पिया है विछा लो जो कि कलगी लाउण तो बाद हरदीप सिंह जी पातशाह दे बिल्कुल सामने आके बैठे।
ਤਰਜੀੜੇ ਟੇਕ ਤੋ ਲਾਏ ਬਿਡਾਨੀ ਆਸ ਨਾਨਕ ਨਾਮ ਤੇ ਆਈਐ ਕਾਰਜ ਆਵੈ ਰਾਸ ਸਤਨਾਮ ਵਾਹਿਗੁਰੂ ਸਾਹਿਬ ਜੀ ਸੁਰਠ ਮਹਲਾ ਪੰਜਵਾਂ ਪਰਮੇਸ਼ਰ ਦਿੱਤਾ ਪੰਨਾ ਦੁੱਖ ਰੋਗ ਕਾ ਡੇਰਾ ਪਾਨਾ ਅਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪਾਨਾ ਅਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੀ ਸੰਤੋ ਸੁਖੋ ਆ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਿਆ ਸਭਨੀ ਜਾਈ ਰਾਉ ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦਿਆਲ ਪੁਰਖ ਮਿਹਰਵਾਨਾ ਹਰ ਨਾਨਕ ਸੱਚ ਵਖਾਨਾ ਦਿਆਲ ਪੁਰਖ ਮਿਹਰਵਾਨਾ ਹਰ ਨਾਨਕ ਸੱਚ ਵਖਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਰਹਿਮਤ ਕੀਤੀ ਹੈ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਹੁਕਮਨਾਮਾ ਸਾਹਿਬ ਬਖਸ਼ਿਸ਼ ਕਰਕੇ ਕਾਰਜਾਂ ਦੀ ਆਰੰਭਤਾ ਕਰਨ ਦੀ ਆਗਿਆ ਬਖਸ਼ਿਸ਼ ਕੀਤੀ ਹੈ। ਹੁਣ ਕੁਰਮਾਈ ਦੇ ਜੋ ਸ਼ਗਨ ਹਨ ਉਹ ਪਰਿਵਾਰ ਵੱਲੋਂ ਜੋ ਬੇਨਤੀ ਕੀਤੀ ਗਈ ਹੈ ਦਵਿੰਦਰ ਸਿੰਘ ਜੀ, ਇੰਦਰਜੀਤ ਸਿੰਘ, ਅਵਤਾਰ ਸਿੰਘ, ਜਸਪਾਲ ਸਿੰਘ ਜੀ ਅਤੇ ਰਣਜੀਤ ਸਿੰਘ ਜੀ ਨੇ ਕੁਰਮਾਈ ਦੇ ਸ਼ਗਨ ਪਾਉਣੇ ਹਨ। ਸੋ ਜੋ ਤੁਸੀਂ ਪਿਆਰ ਲੈ ਕੇ ਆਏ ਹੋ, ਤੋਹਫੇ ਲੈ ਕੇ ਆਏ ਹੋ, ਕਾਰਜਾਂ ਦੀ ਆਰੰਭਤਾ ਕਰੋ। ਨਾਲ ਹੀ ਆਪਾਂ ਕੁੜਮ ਕੁੜਮਾਈ ਆਇਆ ਬਲਰਾਮ ਜੀਓ ਸ਼ਬਦ ਪੜ੍ਹੀਏ ਜੀ। ਸਤ ਸੰਤੋਖ ਕਰ ਪਾਓ ਕੁੜਮ ਕੁੜਮਾਈ ਆਇਆ ਬਲਰਾਮ ਜੀਓ ਸਤ ਸੰਤੋਖ ਕਰ ਸੰਤੋਖ ਕਰ ਪਾਓ ਕੁੜਮ ਕੁੜਮਾਈ ਆਇਆ ਬਲਰਾਮ ਜੀਓ ਸੰਤ ਜਨਾ ਸੰਤੋਖ ਕਰ ਪਾਓ ਕੁੜਮ ਕੁੜਮਾਈ ਆਇਆ ਬਲਰਾਮ ਜੀਓ ਸਤ ਸੰਤੋਖ ਕਰ ਪਾਓ ਕੁੜਮ ਕੁੜਮਾਈ ਆਇਆ ਬਲਰਾਮ ਜੀਓ।
सच मिले सोहाया, कुड़ में कुड़ माई आया, सत संतोख कर पाओ, कुड़ में कुड़ माई आया भले राम जियो, सत संतोख कर पाओ, कुड़ में कुड़ माई आया भले राम जियो। हरदीप सिंह जी बेनती है पातशाह दे सामने आके बैठो जी, ते नाल ही कुछ बीबियां नूं बेनती है कि अमृता कौर नूं भी पातशाह दी हजूरी विच लै के आंदा जावे, तां आपां अगले कार्ज हन उहनां दी आरंभता कर सकीए। सो बेनती प्रमाण करो, हरदीप सिंह जी पातशाह दे सामने बैठ चुके हन, ते अमृता कौर नूं भी बेनती है कि भाई पातशाह दे सामने लै के आउण दी कृपालता करो। वाणी गुर गाई परम गत पाई, पंच मिले सोहाया, पंच मिले सोहाया, गया करोध ममता तन लाठी, गया करो दे ममता तन राखी, पाखंड परम गवाया, पाखंड परम गवाया, सत संतोख कर पाओ, में कुड़ माई आया बलराम जियो, संतोख कर पाई आया बलराम जियो।
रजिस्टर मैरिज हो रही है उस तो बाद फिर आप जो अगले कार्य हैं वो शुरू करने हैं। सो सारे नूं बेनती है कि भाई चुप दा दान शांति बख्शिश करो जी।
ਅਕਾਲ ਸਤਿ ਸ੍ਰੀ ਅਕਾਲ। ਆਓ ਹੁਣ ਜੋ ਆਪਣੇ ਕਾਰਜਾਂ ਦੀ ਆਰੰਭਤਾ ਹੋਣੀ ਹੈ, ਸਭ ਤੋਂ ਪਹਿਲਾਂ ਪਾਤਸ਼ਾਹ ਦੀ ਬਖਸ਼ੀ ਹੋਈ ਜੋ ਅਰਦਾਸ ਹੈ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਉਹ ਪਿਆਰ ਦੇ ਨਾਲ ਇਸ ਸ਼ਬਦ ਨੂੰ ਪਾ ਕੇ ਅਸੀਂ ਗਾਉਣਾ ਹੈ। ਜਿੰਨੇ ਵੀ ਤੁਸੀਂ ਸੰਗਤ ਰੂਪ ਵਿੱਚ ਬੈਠੇ ਹੋ ਸਾਰੇ ਨਾਲ ਇਸ ਨੂੰ ਗਾਉਣ ਦੀ ਕਿਰਪਾਲਤਾ ਕਰੋ, ਕਿਉਂਕਿ ਅਸੀਂ ਅੱਜ ਸਾਰੇ ਇੱਥੇ ਰਲ ਕੇ ਅਰਦਾਸ ਕਰਨ ਆਏ ਹਾਂ। ਇਹ ਗੱਲ ਆਪਾਂ ਸਾਰੇ ਯਾਦ ਰੱਖੀਏ, ਸਾਡਾ ਸਾਰਿਆਂ ਦਾ ਫਰਜ਼ ਹੈ ਇਸ ਕਾਰਜ ਦੇ ਵਿੱਚ ਸਾਰੇ ਰਲ ਕੇ ਆਪਾਂ ਗਾਈਏ, ਅਰਦਾਸ ਕਰੀਏ ਕਿ ਪਾਤਸ਼ਾਹ ਰਹਿਮਤ ਕਰੋ, ਇਹ ਜੋ ਕਾਰਜ ਹਨ ਇਹ ਗੁਰੂ ਦੀ ਕਿਰਪਾ ਦੇ ਨਾਲ ਹੀ ਸਿਰੇ ਚੜ੍ਹਨੇ ਹਨ। ਸੋ ਆਓ ਪਿਆਰ ਦੇ ਨਾਲ ਸਭ ਨੇ ਨਾਲ ਬੋਲਣ ਦੀ ਕਿਰਪਾਲਤਾ ਕਰਨੀ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕੀਤਾ ਲੋੜੀਐ ਕੰਮ ਸੋ ਹਰ ਪੈ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਸੰਤਾਂ ਸੰਗ ਨਿਦਾਨ ਅੰਮ੍ਰਿਤ ਚਾਖੀਐ, ਪੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਆਓ ਹੁਣ ਬੇਨਤੀ ਹੈ, ਅਰਦਾਸ ਹੋਵੇਗੀ। ਇਸ ਅਰਦਾਸ ਦੇ ਵਿੱਚ ਹਰਦੀਪ ਸਿੰਘ ਜੀ ਅਤੇ ਅੰਮ੍ਰਿਤਾ ਕੌਰ ਜੀ ਖੜ੍ਹੇ ਹੋਣ ਦੀ ਕਿਰਪਾਲਤਾ ਕਰੋ, ਅਤੇ ਨਾਲ ਹੀ ਇਹਨਾਂ ਦੇ ਮਾਤਾ ਪਿਤਾ ਜੀ ਵੱਲੋਂ ਜਿਨ੍ਹਾਂ ਨੇ ਵੀ ਮਾਤਾ ਪਿਤਾ ਜੀ ਖੜ੍ਹੇ ਹੋਣਾ ਹੈ, ਸਵਰਗਵਾਸੀ ਸੁਰਿੰਦਰ ਸਿੰਘ ਜੀ, ਬੀਬੀ ਬਲਦੇਵ ਕੌਰ ਅਤੇ ਬੱਚੀ ਦੇ ਮਾਤਾ ਪਿਤਾ ਦਵਿੰਦਰ ਸਿੰਘ ਜੀ, ਹਰਜੀਤ ਕੌਰ, ਇਹਨਾਂ ਨੂੰ ਬੇਨਤੀ ਹੈ ਭਾਈ ਖੜ੍ਹੇ ਹੋਣ ਦੀ ਕਿਰਪਾਲਤਾ ਕਰਨ, ਬਾਕੀ ਸਾਰੀ ਸੰਗਤ ਇਸੇ ਤਰ੍ਹਾਂ ਹੀ ਬੈਠੇ ਰਹਿਣ। ਸੁਭਾਅ ਅਰਦਾਸ ਵਾਸਤੇ ਹਰਦੀਪ ਸਿੰਘ ਜੀ, ਅੰਮ੍ਰਿਤਾ ਕੌਰ ਅਤੇ ਇਹਨਾਂ ਦੇ ਮਾਤਾ ਪਿਤਾ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨ ਭਰੇ ਨਾਖੀਆਂ ਬੈਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧਨ ਭਰ ਕਹੀਐ ਸੋਏ। ਸਤਨਾਮ
वाहिगुरु साहिब जी सोरठ महला पंजवा हर मन तन वसिया सोई जय जयकार करे सब कोई गुरपुरे की वडियाई ताकि कीमत कही न जाई हर मन तन वसिया सोई जय जयकार करे सब कोई गुरपुरे की वडियाई ताकि कीमत कही न जाई हम कुर्बान जाई तेरा नाम है जिसनो बख्श ले मेरे प्यारे सो जस तेरा गवैराओ तू पारो स्वामी मोरा संता परवासा तेरा नानक प्रभ शरणाई मुख निंदक कै छाई नानक प्रभ शरणाई मुख निंदक कै छाई वाहिगुरु जी का खालसा वाहिगुरु जी की फतेह। हुण लड़की दे माता पिता जी नूं बेनती है कि बल्ला फड़ाया जावे। पातशाह जी ने आग्ञा बख्शिश की है, सो हुण बेनती प्रवान करो लड़की दे माता पिता जी पल्ला फड़ाउण तां आपां पल्ले दा शब्द गायन करिए जी। हर नामो मंत्र दिरणा कटे हो मैं रोग नानक सतगुरु तिना मिलाया जिना तुरे पया संजोग तो पल्ले तरंडे लागी हरदीप सिंह जी और अमृता कौर एक दो मिनट वास्ते कुछ बेनतियां हैं भाई पंजाबी समझ लें ठीक है एक दो मिनटा वास्ते बेनतियां करनियां जो कि हमेशा ही अपना इस दरबार तो कोशिश करते हाँ क्योंकि ये जो जिंदगी का अहम समा है एक जिंदगी की नवी शुरुआत है एक आरंभता है थोड़ी इस ग्रस्ती जीवन की इस दे विच भाई जो बेसिक गल्लां हन क्योंकि जो लावां दे अर्थ हन वो तुसी सारे ही पढ़े लिखे सियाने बैठे इंटरनेट दे उत्ते फोन दे उत्ते सब कुछ है पर जो गल्लां जरूरी हन वो ए हन कि हमेशा आपां जिस गुरु दे अगे बैठे हाँ उस गुरु दे नाल जुड़ के रहना है जो सब तो मेन गल है। पातशाह जी ने हुक्मनामा साहब बख्शिश किया है हर मन तन वसिया सोई जय जयकार करे सब कोई गुरपुरै की वडियाई पूरे गुरु की यह वडियाई है जिस गुरु ने सानू ये खुशियां बख्शिश कीतियां हैं अज ये खुशियां भरिया समा बख्शिश किया है। आपां शुरू विच शब्द पढ़िया सी शायद थोड़े चो किसी नूं याद होवे
अपने सतगुर कै बलहार है। अपने गुरु तो हमेशा ही बलहार ने जाना है, अपने गुरु नु हमेशा ही मुख रखना है, क्योंकि यह गल आपां याद रखनी है जो साडे कोल अज है, जो खुशियां हन ये इस गुरु दी बख्शियां होईयां हन। ते गल यह है गुरु की साध संगत के उस गुरु का, क्योंकि आपां एक दुनियावी मिसाल है, किसी कोलों कोई चीज लईए उसका धन्नवाद करते हाँ, उसनों थैंक यू कहते हाँ, थैंक्स कहते हाँ। ते जिस गुरु ने सानू सब कुछ दिता होवे, जीओ पाए पिंड जिन साजिया, दिता पहनण खाण, एक एक स्वास जो आपां लैंदे हाँ जिसकी कोई कीमत नहीं दुनिया में अदा कर सकता, क्यों ना उस गुरु का हमेशा धन्नवाद किया जाए। एक गल याद रखनी है हरदीप सिंह जी और अमृता कौर तुसी कि जिंदगी दे विच हर रोज सवेरे जदों भी तुसी उठते हो जां दिन दे विच कदों भी थानू समा मिलता है, इस गुरु वास्ते पांच मिनट दस मिनट किन्ना कोई समा कढ के पर नेम दे नाल, जिसनू आपां नितनेम कहिंदे हां, ਇਹ ਸਮਾਂ ਕੱਢ ਕੇ ਉਸ ਗੁਰੂ ਦਾ ਧੰਨਵਾਦ ਕਰਨਾ ਹੈ, ਵਾਹਿਗੁਰੂ ਦਾ ਜਾਪ ਕਰਨਾ ਹੈ। ਮੂਲ ਮੰਤਰ ਹੈ ਇੱਕ ਓਂਕਾਰ ਤੋਂ ਲੈ ਕੇ ਨਾਨਕ ਕੋਸੀ ਭੀ ਸੱਚ ਤੱਕ, ਜਾਂ ਜੇ ਤੁਸੀਂ ਪਾਠ ਕਰਦੇ ਹੋ ਜਪਜੀ ਸਾਹਿਬ ਦਾ ਪਾਠ, ਚੌਵੀ ਸਾਹਿਬ ਦਾ ਪਾਠ, ਕੁਝ ਵੀ ਤੁਸੀਂ ਕਰਦੇ ਹੋ, ਥੋੜੇ ਤੋਂ ਥੋੜਾ ਸਮਾਂ ਬਿਲਕੁਲ ਕੱਢ ਕੇ ਗੁਰੂ ਵਾਸਤੇ ਲੇਖੇ ਲਾਉਣਾ ਹੈ। ਜਦੋਂ ਅਸੀਂ ਇਹ ਨੇਮ ਬਣਾਈਏ, ਇਹ ਸਾਡਾ ਨਿਤ ਦਾ ਨੇਮ ਬਣ ਜਾਵੇ, ਤੇ ਫਿਰ ਗੁਰੂ ਆਪੇ ਬਖਸ਼ਿਸ਼ ਕਰ ਦਿੰਦਾ ਹੈ। ਇਹ ਸਮਾਂ ਵੱਧ ਜਾਂਦਾ ਹੈ, ਪੰਜ ਮਿੰਟ ਤੋਂ ਦਸ ਮਿੰਟ, ਦਸ ਮਿੰਟ ਤੋਂ ਅੱਧਾ ਘੰਟਾ, ਇੱਕ ਘੰਟਾ, ਇਹ ਸਮਾਂ ਗੁਰੂ ਆਪੇ ਹੀ ਵਧਾ ਲੈਂਦਾ ਹੈ। ਪਰ ਤੁਸੀਂ ਸ਼ੁਰੂ ਜ਼ਰੂਰ ਕਰਨਾ ਹੈ, ਇਹ ਅੱਜ ਤੁਸੀਂ ਪ੍ਰਣ ਕਰਕੇ ਜਾਣਾ ਹੈ। ਇਹ ਜੋ ਪੱਲਾ ਹੈ ਜੋ ਲੜਕੀ ਦੇ ਮਾਤਾ ਪਿਤਾ ਜੀ ਨੇ ਫੜਾਇਆ ਹੈ ਗੁਰੂ ਕੀ ਸਾਧ ਸੰਗਤ, ਇਹ ਪੱਲਾ ਕੋਈ ਆਮ ਪੱਲਾ ਨਹੀਂ, ਇਹ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਦੇ ਸਾਹਮਣੇ ਅਰਦਾਸ ਕਰਕੇ ਹੁਕਮਨਾਮਾ ਸਾਹਿਬ ਲੈ ਕੇ ਪੱਲਾ ਫੜਾਇਆ ਗਿਆ ਹੈ। ਇਹ ਕਿਸੇ ਬੰਦੇ ਦਾ ਪੱਲਾ ਨਹੀਂ, ਇਹ ਸਾਡਾ ਤੁਹਾਡਾ ਮੇਰਾ ਜਾਂ ਕਿਸੇ ਦਾ ਪੱਲਾ ਨਹੀਂ, ਇਹ ਗੁਰੂ ਪਿਤਾ ਦਾ ਪੱਲਾ ਹੈ, ਕਿਉਂਕਿ ਅਰਦਾਸ ਹੋਈ ਹੈ। ਤੁਸੀਂ ਕਹੋਗੇ ਪੱਲਾ ਸਾਹਿਬ ਕਿਵੇਂ, ਜਿਸ ਤਰ੍ਹਾਂ ਅਰਦਾਸ ਕਰਕੇ ਭੋਜਨ ਪ੍ਰਸ਼ਾਦ ਬਣ ਜਾਂਦਾ ਹੈ, ਅਰਦਾਸ ਕਰਕੇ ਰਮਾਲਾ ਰਮਾਲਾ ਸਾਹਿਬ ਬਣ ਜਾਂਦਾ ਹੈ, ਤੇ ਇਹ ਪੱਲਾ ਜੋ ਹੈ ਇਹ ਗੁਰੂ ਦੇ ਪੱਲੇ ਆਪਾਂ ਲੱਗ ਕੇ ਰਹਿਣਾ ਹੈ। ਅਰਦਾਸ ਇਹੋ ਕਰਨੀ ਹੈ ਕਿ ਸੱਚਿਆ ਪਾਤਸ਼ਾਹ ਹਰਦੀਪ ਸਿੰਘ ਜੀ ਨੂੰ ਅਤੇ ਅੰਮ੍ਰਿਤਾ ਕੌਰ ਜੀ ਨੂੰ ਸੱਚੇ ਪਾਤਸ਼ਾਹ ਜੀ ਰਹਿਮਤ ਕਰੋ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਇਹ ਜੋ ਕਾਰਜ ਹੈ ਗੁਰੂ ਕੀ ਸਾਧ ਸੰਗਤ ਅਨੰਦ ਕਾਰਜ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ ਕਿ ਸੁਭਾਗ ਜੋੜੀ ਨੂੰ ਹਮੇਸ਼ਾ ਆਪਣੇ ਪੱਲੇ ਦੇ ਨਾਲ ਲਾ ਕੇ ਰੱਖੋ। ਬਸ ਗੱਲ ਇੰਨੀ ਹੈ, ਗੁਰੂ ਦੇ ਨਾਲ ਜੁੜ ਕੇ ਰਵਾਂਗੇ, ਜੁੜਿਆ ਹੀ ਗੁਰੂ ਦੇ ਨਾਲ ਖੁਸ਼ੀਆਂ ਹਨ, ਗੁਰੂ ਨਾਲੋਂ ਟੁੱਟਿਆ ਦੁੱਖ ਹਨ। ਗੁਰੂ ਕੀ ਸਾਧ ਸੰਗਤ ਇੰਨੀ ਕੋ ਬੇਨਤੀ ਹੈ, ਜੋ ਲਾਵਾਂ ਹਨ ਚਾਰ ਪ੍ਰਕਰਮਾਂ ਤੁਸੀਂ ਕਰਨੀਆਂ ਹਨ ਗੁਰੂ ਕੀ ਸਾਧ ਸੰਗਤ, ਹਰਦੀਪ ਸਿੰਘ ਜੀ ਅਤੇ ਅੰਮ੍ਰਿਤਾ ਕੌਰ ਜੀ ਨੇ ਚਾਰ ਲਾਵਾਂ ਕਰਨੀਆਂ ਹਨ, ਅੱਠ ਵਾਰ ਮੱਥਾ ਟੇਕਣਾ ਹੈ। ਇਹ ਅਰਦਾਸ ਮਨ ਵਿੱਚ ਕਰਨੀ ਹੈ ਕਿ ਸੱਚਿਆ ਪਾਤਸ਼ਾਹ ਹਮੇਸ਼ਾ ਵਾਸਤੇ ਅਸੀਂ ਤੁਹਾਡੇ ਹੀ ਆਲੇ ਦੁਆਲੇ ਪ੍ਰਕਰਮਾਂ ਕਰਦੇ ਰਹੀਏ, ਕਿਉਂਕਿ ਅੱਜ ਕੱਲ੍ਹ ਜੋ ਕੂੜ ਦਾ ਝੂਠ ਦਾ ਪ੍ਰਚਾਰ ਹੋ ਰਿਹਾ ਹੈ, ਅਖਬਾਰ ਆਪਾਂ ਪੜ੍ਹਦੇ ਹਾਂ, ਟੈਲੀਵਿਜ਼ਨ ਵੇਖਦੇ ਹਾਂ, ਕਿੰਨੇ ਹੀ ਬੈਠੇ ਹਨ ਜੰਤਰ ਮੰਤਰ ਦੇਣ ਵਾਲੇ, ਆਓ ਇੰਨੇ ਪੈਸੇ ਦਿਓ, ਇੰਨੇ ਦਿਨਾਂ ਵਿੱਚ ਕੰਮ ਤੁਹਾਡਾ ਸਿਰੇ ਚੜ੍ਹ ਜਾਵੇਗਾ। ਗੁਰੂ ਕੀ ਸਾਹਿਬ ਸੰਗਤ ਉਹਨਾਂ ਮਗਰ ਅਸੀਂ ਨਹੀਂ ਲੱਗਣਾ। ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥੇ ਟੇਕਣ ਵਾਲਾ ਗੁਰੂ ਦਾ ਸਿੱਖ ਹੈ, ਉਸਨੇ ਕਿਸੇ ਵੀ ਜੰਤਰ ਮੰਤਰ ਤੰਤਰਾਂ ਪਿੱਛੇ ਨਹੀਂ ਲੱਗਣਾ। ਜੰਤਰ ਮੰਤਰ ਸਾਡਾ ਕੀ ਹੈ? ਇੱਕ ਓਅੰਕਾਰ ਸਤਨਾਮ ਕਰਤਾ ਪੁਰਖ, ਗੁਰੂ ਦੀ ਬਾਣੀ, ਸਾਰੀ ਗੁਰੂ ਦੀ ਬਾਣੀ ਹੀ ਸਾਡੇ ਵਾਸਤੇ ਮੰਤਰ ਹੈ, ਜਿਸਨੂੰ ਪਾਤਸ਼ਾਹ ਆਖਦੇ ਹਨ ਵਾਹਿਗੁਰੂ ਗੁਰ ਮੰਤਰ ਹੈ, ਜਪ ਜਾਵੇ ਕੋਈ ਇਸ ਮੰਤਰ ਦੇ ਨਾਲ ਜੁੜਨਾ ਹੈ, ਜੋ ਸਾਡੇ ਲੋਕ ਪ੍ਰਲੋਕ ਵਿੱਚ ਸੰਗ ਸਹਾਈ ਹੋਣ ਵਾਲਾ ਗੁਰੂ ਦਾ ਸੱਚਾ ਮੰਤਰ ਹੈ। ਇਹ ਗੁਰੂ ਦੀ ਬਾਣੀ, ਇਹ ਜੋ ਲਾਵਾਂ ਹਨ ਗੁਰੂ ਕੀ ਸਾਧ ਸੰਗਤ, ਇਹ ਸਾਨੂੰ ਕੋਈ ਸਸਤੇ ਭਾਅ ਨਹੀਂ ਹੋਣੀ ਹੈ। ਖੋਪਰ ਲਹਾਉਣੇ ਪਏ, ਚਰਖੜੀਆਂ ਤੇ ਚਰਨਾ ਪਿਆ, ਆਰਿਆਂ ਦੇ ਨਾਲ ਚਰਵਾਏ ਗਏ, ਬੰਦ ਬੰਦ ਕਟਾਏ ਗਏ ਗੁਰੂ ਕੀ ਸਾਧ ਸੰਗਤ, ਫਿਰ ਜਾ ਕੇ ਸਾਨੂੰ ਇਹ ਆਨੰਦ ਮਿਲਿਆ ਹੈ। ਇਹ ਬਹੁਤ ਮਹਿੰਗਾ ਆਨੰਦ ਹੈ। ਸੋ ਇਸ ਕਰਕੇ ਭਾਈ ਇਹੋ ਬੇਨਤੀ ਹੈ ਕਿ ਅਰਦਾਸ ਜਦੋਂ ਤੁਸੀਂ ਹੁਣ ਪ੍ਰਕਰਮਾ ਕਰਨੀਆਂ ਹਨ, ਭਾਈ ਸਾਹਿਬ ਜੀ ਨੇ ਲਾਵਾਂ ਦਾ ਪਾਠ ਸ਼ੁਰੂ ਕਰਨਾ ਹੈ, ਜਦੋਂ ਤੁਸੀਂ ਮੱਥਾ ਟੇਕਣਾ ਹੈ,
ਮੱਥਾ ਟੇਕ ਕੇ ਪਰਿਕਰਮਾ ਕਰਦੇ ਹੋਏ ਗੁਰੂ ਦੇ ਚਰਨਾਂ ਵਿੱਚ ਇਹੋ ਅਰਦਾਸ ਕਰਨੀ ਕਿ ਸੱਚਿਆ ਪਾਤਸ਼ਾਹ ਅਸੀਂ ਹਮੇਸ਼ਾ ਵਾਸਤੇ ਤੁਹਾਡੇ ਚਰਨਾਂ ਦੇ ਨਾਲ ਜੁੜ ਕੇ ਰਹੀਏ। ਦੁੱਖ ਹੋਵੇ, ਸੁੱਖ ਹੋਵੇ, ਖੁਸ਼ੀ ਹੋਵੇ, ਗਮੀ ਹੋਵੇ, ਗੁਰੂ ਦੇ ਸਿੱਖ ਨੇ ਹਮੇਸ਼ਾ ਹੀ ਗੁਰੂ ਦੇ ਸਨਮੁਖ ਹੀ ਆ ਕੇ ਬੈਠਣਾ ਹੈ। ਅਖੀਰ ਦੇ ਵਿੱਚ ਭਾਈ ਇਹੋ ਬੇਨਤੀ ਹੈ, ਜਿਸ ਤਰ੍ਹਾਂ ਤੁਸੀਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸਤਿਗੁਰ ਦੇ ਸਾਹਮਣੇ ਬੈਠੇ ਹੋ, ਅਰਦਾਸ ਇਹੋ ਕਰਕੇ ਜਾਣਾ ਹੈ ਕਿ ਸੱਚਿਆ ਪਾਤਸ਼ਾਹ ਸਾਰੀ ਜ਼ਿੰਦਗੀ ਅਸੀਂ ਤੁਹਾਡੇ ਸਨਮੁਖ ਇਸੇ ਤਰ੍ਹਾਂ ਹੀ ਬੈਠੇ ਰਹੀਏ। ਬਸ ਇੰਨੀਆਂ ਕੁ ਬੇਨਤੀਆਂ ਹਨ। ਹੁਣ ਜਿਹੜੇ ਕਿਸੇ ਵੀਰਾਂ ਨੇ ਆ ਕੇ ਖੜਨਾ ਹੋਵੇ ਤੇ ਆ ਕੇ ਨਾਲ ਖੜ ਸਕਦੇ ਹਨ। ਭਾਈ ਸਾਹਿਬ ਜੀ ਨੇ ਇੱਕ ਕਲਾਮ ਪੜ੍ਹਨੀ ਹੈ, ਜਦੋਂ ਅਸੀਂ ਉਸੇ ਹੀ ਸ਼ਬਦ ਨੂੰ ਸਾਜਾਂ ਦੇ ਨਾਲ ਗਾਇਨ ਕੀਤਾ, ਸੁਭਾਗ ਜੋੜੀ ਤੁਸੀਂ ਦੋਵਾਂ ਨੇ ਮੱਥਾ ਟੇਕ ਕੇ ਜੋ ਇਹ ਪਾਤਸ਼ਾਹ ਦਾ ਸ਼ੀਸ਼ੇ ਦਾ ਸੱਚਖੰਡ ਹੈ ਇਸ ਦੇ ਬਿਲਕੁਲ ਨਾਲ ਨਾਲ ਪਰਿਕਰਮਾ ਕਰਕੇ ਮੱਥਾ ਟੇਕ ਕੇ ਹੀ ਬੈਠਣਾ ਹੈ ਤੇ ਮੱਥਾ ਟੇਕ ਕੇ ਹੀ ਉੱਠਣਾ ਹੈ। ਹੁਣ ਆਓ ਪਿਆਰ ਦੇ ਨਾਲ ਲਾਵਾਂ ਦਾ ਪਾਠ ਸਰਵਣ ਕਰੀਏ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ ਸੂਈ ਮਹਲਾ ਚੌਥਾ ਹਰ ਪੈਲਣੀ ਲਾਮ ਪਰਵਿੱਤੀ ਕਰਮ ਜੜਾਇਆ ਬਲਰਾਮ ਜੀਓ ਬਾਣੀ ਬ੍ਰਹਮਾ ਵੇਦ ਧਰਮ ਜੜੋ ਪਾਪ ਤਜਾਇਆ ਬਲਰਾਮ ਜੀਓ ਧਰਮ ਜੜੋ ਹਰ ਨਾਮ ਤੇ ਆਵੋ ਸਿਮਰਤ ਨਾਮ ਜੜਾਇਆ ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲ ਵਿਖ ਪਾਪ ਗਵਾਇਆ ਸਹਿਜ ਆਨੰਦੋ ਆਵਡ ਭਾਗੀ ਮਨ ਹਰ ਹਰ ਮੀਠਾ ਲਾਇਆ ਜਨ ਕਹਿ ਨਾਨਕ ਲਾਮ ਫੈਲੀ ਆਰੰਭ ਕਾਜ ਰਚਾਇਆ ਹਰ ਪਹਿਲੜੀ ਲਾਮ ਹਰ ਪਹਿਲੜੀ ਲਾਮ ਪਰਵਿਰਤੀ ਕਰਮ ਨਿਰੜਾਇਆ ਬਲਰਾਮ ਜੀਉ ਬਾਣੀ ਬ੍ਰਹਮਾ ਵੇਦ ਧਰਮ ਨਿਰੜੋ ਪਾਪ ਤਜਾਇਆ ਬਲਰਾਮ ਜੀਉ ਧਰਮ ਨਿਰੜੋ ਹਰ ਨਾਮ ਧਿਆਵੋ ਸਿਮਰਤ ਨਾਮ ਨਿਰੜਾਇਆ ਸਤਿਗੁਰ ਗੁਰ ਪੂਰਾਇਆ ਰਾਧੋ ਸਭ ਕਿਲ ਵਿਖ ਪਾਪ ਗੁਰਪੁਰਖ ਮਿਲਾਇਆ ਬਲਰਾਮ ਜੀਉ ਨਿਰਭਉ ਭੈ ਮਨ ਹੋਏ ਹਉ ਮੈਂ ਮੈਲ ਗਵਾਇਆ ਬਲਰਾਮ ਜੀਉ ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੈ ਰਾਮ ਅਧੂਰੇ ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਿਆ ਪਰ ਪੂਰੀ ਅੰਤਰ ਬਾਹਰ ਹਰ ਪ੍ਰਭ ਏਕੋ ਮਿਲ ਹਰ ਜਨ ਮੰਗਲ ਗਾਏ ਜਨ ਨਾਨਕ ਦੂਜੀ ਲਾਮ ਚਲਾਈ ਅਨਹਦ ਸ਼ਬਦ ਵਜਾਏ
हर दुजड़ी ला हर दुजड़ी ला सतगुर पुरख मिलाया बलराम जियो वड पाकिया बलराम जियो निर्मल हर पाया हर गुण गाया मुख बोली हर बाणी संत जना वड पाकी पाया हर कथिय अकथ कहानी हृदय हर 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 तुन उपजी हर जपिए मस्तक भाव जियो जन नानक बोले तीजी लावे हर उपजे मन बैराग जियो हर तीजड़ी लावे हर तीजड़ी फल पाया स्वामी हर नाम वजी वाताई हर प्रभ ठाकर काज रचाया तन हृदय नाम विगासी जन नानक बोले चौथी लावे हर पाया प्रभ अविनाशी जन नानक बोले चौथी लावे हर पाया प्रभ अविनाशी हर चौथड़ी ला हर चौथड़ी ला मन सहज भया हर पाया बलराम जियो
आनंद भया मेरी माए सतगुरु मैं पाया सतगुरु का पाया सहज सिद्धि मन वजिया बनाया परिवार परिया शब्द गाड़ आईया Okay.
सब थाई होए सहाय सत श्री अकाल पुरख जी का ध्यान करके खालसा जी साध संगत साहिब बोलना जी
ਦਸਾਂ ਪਾਤਸ਼ਾਹੀਆਂ ਦੇ ਸਰੂਪ ਸ੍ਰੀ ਗ੍ਰੰਥ ਸਾਹਿਬ ਜੀ ਮਹਾਰਾਜ ਜਗਦੀ ਜੋਤ ਆਦਿ ਰਾਜ ਹੋਰ ਚਾਰਾਜ ਹੋਰ ਕਾਲਯੁਗ ਦੇ ਬੋਧ ਨਾਮ ਬਾਣੀ ਕੇ ਜਹਾਜ਼ ਹੱਥ ਪਲਤ ਕੇ ਰੱਖਿਅਕ ਲੋਕ ਪਰਲੋਕ ਕੇ ਸਹਾਇਕ ਹਾਜ਼ਰ ਨਾਜ਼ਰ ਤਨਾਂ ਦੇ ਪਾਠ ਤ੍ਰਿਸ਼ਨਦਾਰ ਜੀ ਕਾ ਧਿਆਨ ਧਰਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਬੋਲਣਾ ਜੀ ਦਸ ਪਾਤਸ਼ਾਹੀਆਂ ਚਾਰ ਸਾਹਿਬਜ਼ਾਦੇ ਪੰਜ ਪਿਆਰੇ ਚਾਲੀ ਮੁਕਤੇ ਸਮੂਹ ਸੰਤਾਂ ਸਮੂਹ ਭਗਤਾਂ ਸਮੂਹ ਅੱਡੀਆਂ ਤੱਪੀਆਂ ਜਿਹੜੀਆਂ ਸਤੀਆਂ ਸਮੂਹ ਸਰਕਮਾਨਾ ਸਿੰਘਾਂ ਸ਼ਹੀਦਾਂ ਪਿਆਰੇ ਸਚਾਰਿਆਂ ਦੀ ਪੁੱਤਰ ਕਮਾਈ ਦਾ ਧਿਆਨ ਧਰਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਬੋਲਣਾ ਜੀ ਸਮੂਹ ਗੁਰ ਤਖਤਾਂ ਸਮੂਹ ਗੁਰਦੁਆਰਿਆਂ ਝੰਡਿਆਂ ਪੁੰਗਿਆਂ ਨਿਸ਼ਾਨਾਂ ਸਰੋਵਰਾਂ ਜੀ ਕਾ ਧਿਆਨ ਧਰਕੇ ਖਾਲਸਾ ਜੀ ਸਾਧ ਸੰਗਤ ਸਾਹਿਬ ਬੋਲਣਾ ਜੀ ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਮਿਹਰਬਾਨ ਸਭ ਗੁਰੂ ਆਪ ਦੇ ਚਰਨਾਂ ਚ ਅਰਦਾਸ ਬੇਨਤੀ ਹੈ ਆਪ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਆਪਣੇ ਦਰ ਦਰ ਦੇ ਸੇਵਕਾਂ ਨੂੰ ਖੁਸ਼ੀਆਂ ਦੇ ਸਮੇਂ ਬਖਸ਼ਿਸ਼ ਕੀਤੇ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੇਠ ਵਿਛਣਿਆ ਮੇਲੇ ਪ੍ਰਭੂ ਹਰ ਤਰਕੈ ਕਾ ਵਸੀਠ ਹਰਨਾਮੋ ਮੰਤਰ ਦ੍ਰਿੜਾਇੰਦਾ ਕੱਟੇ ਹੋਮੇ ਰੋਗ ਨਾਨਕ ਸਤਿਗੁਰ ਤੇ ਨਾ ਮਿਲਾਇਆ ਜਿਨ੍ਹਾਂ ਤੁਰੇ ਪਿਆ ਸੰਜੋਗ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਸੱਚੇ ਪਾਤਸ਼ਾਹ ਆਪ ਦੀ ਹਜ਼ੂਰੀ ਅੰਦਰ ਹਰਦੀਪ ਸਿੰਘ ਬੀਬੀ ਅੰਮ੍ਰਿਤਾ ਕੌਰ ਦੇ ਆਨੰਦ ਕਾਰਜ ਹੋਏ ਪਾਤਸ਼ਾਹ ਆਪ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਸੁਭਾਗ ਜੋੜੀ ਨੂੰ ਆਨੰਦ ਦੀ ਦਾਤ ਬਖਸ਼ਿਸ਼ ਕੀਤੀ ਇਸਤਰੀ ਜੀਵਨ ਬਖਸ਼ਿਸ਼ ਕੀਤਾ ਆਪ ਜੀ ਨੇ ਰਹਿਮਤਾਂ ਕਰਨੀਆਂ ਇਹਨਾਂ ਦੇ ਮਾਤਾ ਪਿਤਾ ਜੀ ਸਵਰਗਵਾਸੀ ਸੁਰਿੰਦਰ ਸਿੰਘ ਜੀ ਬੀਬੀ ਬਲਦੇਵ ਕੌਰ ਅਤੇ ਤਾਇਆ ਜੀ ਤਾਈ ਜੀ ਰਵਿੰਦਰਪਾਲ ਸਿੰਘ ਜੀ ਸੁਖਵਿੰਦਰ ਕੌਰ ਅਤੇ ਲੜਕੀ ਦੇ ਮਾਤਾ ਪਿਤਾ ਦਵਿੰਦਰ ਸਿੰਘ ਜੀ ਅਤੇ ਹਰਜੀਤ ਕੌਰ ਸਮੂਹ ਪਰਿਵਾਰਾਂ ਨੂੰ ਆਪ ਜੀ ਨੇ ਖੁਸ਼ੀਆਂ ਬਖਸ਼ਿਸ਼ ਕੀਤੀ ਇਹਨਾਂ ਦੇ ਬੱਚਿਆਂ ਦੇ ਆਨੰਦ ਕਾਰਜ ਆਪ ਦੇ ਚਰਨਾਂ ਵਿੱਚ ਹੋਏ ਸੱਚੇ ਪਾਤਸ਼ਾਹ ਆਪ ਜੀ ਨੇ ਰਹਿਮਤ ਕਰਨੀ ਸੁਭਾਗ ਜੋੜੀ ਨੂੰ ਆਪਣੇ ਦਰੋਂ ਘਰੋਂ ਖੁਸ਼ੀਆਂ ਖੇੜੇ ਵਾਲਾ ਜੀਵਨ ਬਖਸ਼ਿਸ਼ ਕਰਨਾ ਰਹਿਮਤਾਂ ਕਰਨੀਆਂ ਆਨੰਦ ਮੰਗਲ ਜੈ ਜੈਕਾਰਾਂ ਬਖਸ਼ਿਸ਼ ਕਰਨੀਆਂ ਦੋਨੇ ਪਰਿਵਾਰਾਂ ਦੇ ਵਿੱਚ ਆਪਸ ਵਿੱਚ ਪਿਆਰ ਇਤਿਹਾਸ ਮੇਲ ਜੋੜ ਖੁਸ਼ੀਆਂ ਖੜੇ ਬਖਸ਼ਿਸ਼ ਕਰਨ ਆਨੰਦ ਮੰਗਲ ਜੈ ਜੈਕਾਰਾਂ ਬਖਸ਼ਿਸ਼ ਕਰਨੀਆਂ ਆਪਣੀ ਰਹਿਮਤ ਵਰਸਾਉਣੀ ਖੁਸ਼ੀਆਂ ਖੜੇ ਬਖਸ਼ਿਸ਼ ਕਰਨੇ ਇਹਨਾਂ ਅਰਦਾਸਾਂ ਬੇਨਤੀਆਂ ਨੂੰ ਮੁੱਖ ਰੱਖ ਕੇ ਸੇਵਕਾਂ ਵੱਲੋਂ ਆਪ ਦੇ ਜੋ ਸੁੰਦਰ ਮਾਲੇ ਤਿਲਕੁਲ ਮਾਇਆ ਭੇਟਾ ਹੋਈ ਰਮਾਲੇ ਸਾਹਿਬ ਅੰਗੀਕਾਰ ਕਰਨੇ ਤਿਲਕੁਲ ਮਾਇਆ ਪ੍ਰਮਾਣ ਕਰਨੇ ਬਖਸ਼ਿਸ਼ਾਂ ਕਰਨੀਆਂ ਸੱਚੇ ਪਾਤਸ਼ਾਹ ਖੁਸ਼ੀਆਂ ਦੇ ਉਪਨਾਮੇ ਸਾਹਿਬ ਬਖਸ਼ਿਸ਼ ਕਰਕੇ ਸੁਭਾਗ ਜੋੜੀ ਨੂੰ ਸਮੂਹ ਸੰਗਤਾਂ ਨੂੰ ਨਿਵਾਜਣਾ ਕਿਰਪਾ ਕਰਨੀ ਆਪ ਦੀਆਂ ਬਖਸ਼ਿਸ਼ ਦਾਤਾਂ ਦੇ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਖ ਹਾਜ਼ਰਾ ਕਿਰਪਾ ਕਰੋ ਭੋਗ ਲਾਓ ਸੀ ਪ੍ਰਸ਼ਾਦ ਸੰਗਤ ਨੂੰ ਬਖਸ਼ੋ ਜੋ ਵੀ ਮਾਈ ਭਾਈ ਤਿਲਫੁਲ ਭੇਟਾ ਲੈ ਕੇ ਆਪਦੇ ਚਰਨਾਂ ਵਿੱਚ ਪਹੁੰਚੇ ਸਭਨਾਂ ਦੀਆਂ ਹਾਜ਼ਰੀਆਂ ਤਿਲਫੁਲ ਭੇਟਾਵਾ ਪ੍ਰਵਾਨ ਕਰਨੀਆਂ ਕਾਰਜਾਂ ਦੀ ਸਫਲਤਾ ਵਾਸਤੇ ਚੜ੍ਹਦੀ ਕਲਾ ਵਾਸਤੇ ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ ਆਪਦੇ ਚਰਨਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਸ੍ਰੀ ਸਹਿਜ ਪਾਠ ਸਾਹਿਬਾਂ ਦੇ ਭੋਗ ਪਏ ਪਾਠ ਕਰਦਿਆਂ ਸੇਵਾ ਨਿਭਾਉਂਦਿਆਂ ਭੋਗ ਪਾਉਂਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਸਮਾਗਮ ਕਰਦਿਆਂ ਕੀਰਤਨ ਕਰਦਿਆਂ ਵਿਆਖਿਆ ਕਰਦਿਆਂ ਹੋਈਆਂ ਭੁੱਲਾਂ ਬਖਸ਼ ਲੈਣੀਆਂ ਅੰਗ ਸੰਗ ਸਹਾਈ ਹੋਣਾ ਕਿ ਤੋਂ ਸਮਤ ਬਖਸ਼ਿਸ਼ ਕਰਨੀ ਰਹਿਮਤਾਂ ਵਰਸਾਉਣੀਆਂ ਨਾਮ ਕੀ ਦਾਤਾਂ ਬਖਸ਼ਿਸ਼ ਕਰਨੀਆਂ ਨਾਮ ਚਿਤ ਆਵੇ ਸਰਬ ਸੁਖ ਹੋਵੇ ਇਸ ਵੇਲੇ ਜੋ ਵੀ ਆਪਦੇ ਚਰਨਾਂ ਵਿੱਚ ਪੁੱਜਾ ਹੈ ਆਪ ਜੀ ਦੀਆਂ ਮਿਹਰਾਂ ਦਾ ਸਦਕਾ ਸਭ ਰਾਜੀ ਜਾਵੇ ਸੁੱਖ ਹੋਵੇ ਨਾਮ ਚਿਤ ਆਵੇ ਸਹੀ ਪਿਆਰੇ ਮਿਲੇ ਉਹ ਜਿਹਨਾਂ ਮਿਲਿਆ ਆਪਦਾ ਨਾਮ ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗਿਆ ਵਹੀ ਅਕਾਲ ਕੀ ਤਵੇ ਚਲਾਇਓ ਪੰਥ ਸਭ ਸੇਖਨ ਕਾ ਹੁਕਮ ਹੈ ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਜਾਂ ਕਾ ਹਿਰਦਾ ਸ਼ੁੱਧ ਹੈ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਏ ਖਵਾਲ ਹੋਏ ਸਭ ਮਿਲਣਗੇ ਬਚੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ ਬੋਲੇ ਸੋਨਿਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ
श्री वाहेगुरु साहेब जीओ तारण चढ़ावी काज सुहेड़े दिए गुरु नानक सतगुर तुठा सतनाम वाहे गुरु साहेब जी सोरठ महला पंजवा कर तीजा दो पदे एक ओंकार सतगुर प्रसाद रामदास सरोवर नाते सब उतरे पाप कमाते निर्मल होए कर स्नाना गुरपुरे कीने दाना रामदास सरोवर नाते सब उतरे पाप कमाते निर्मल होए कर स्नाना गुरपुरे कीने दाना सब कुशल खेम प्रभ तारे सही सलामत सब थोपि उबारे गुर का शब्द विचारे रहाओ साध संग मल लाखी पार ब्रह्म पयो साथी नानक नाम ते आया आदि पुरख प्रभ पाया नानक नाम ते आया आदि पुरख प्रभ पाया वाहेगुरु जी का खालसा वाहेगुरु जी की फतेह गुरु दी बख्शी हुई फतेह एक बार सारे गज के फिर बुलाओ जी वाहेगुरु जी का खालसा वाहेगुरु जी की फतेह सतगुरु सच्चे पातशाह महाराज जी दी अपार बख्शिश रहमत हुई है जिन्हां कारजां नूं गुरु दे चरणां विच बहुत ही प्यार ते सरकार दे नाल सब तों पहलां तां मैं परिवार नूं वधाईयां दिंदा हां क्योंकि अक्सर आपां अजकल वेखदे हां गल है कौड़ी पर सची साडा ध्यान गुरु वल नहीं जिस गुरु दीआं दातां हन उस गुरु वल साडा ध्यान नहीं पर इस परिवार नूं विशेष तौर ते भाई वधाईयां जिन्हां ने ये खुशी दे समय विच ये कारजां नूं सफलता गुरु दी लैण वास्ते गुरु दीआं खुशियां प्राप्त करन वास्ते गुरु ग्रंथ साहिब महाराज दे श्री सहज पाठ साहिब आरंभ करवाए जिन्हां दे भोग अज कार शुरू होने तो पहला पे इस गल दी वधाईयां दिंदा होया एक वाला पंजकारा बुलाइए बोले सोनेहा क्योंकि एक गल नूं मैं थोड़ा जा हाईलाइट तां कीता है क्योंकि आपां सारिआं नूं इह गल विचारनी चाहीदी है आपां सारे गुरु दे प्यारे गुरु दे सिख बैठे हां गुरु दी बाणी दे नाल जुड़िआ जिस तरह दास ने पहला भी बेनतियां कीतियां हन गुरु दीआं जे खुशियां प्राप्त करनियां हन ते ओह खुशियां सारी जिंदगी बरकरार रहण ते फिर शर्त इहो है कि गुरु नूं मुख रखणा कोई भी काम होवे गुरु अग्गे अरदास गुरु अग्गे हुकमनामा गुरु अग्गे मिहनतां करनियां हन पातशाह आखदे हन कर मिहनत कर जूदड़ी गुरु अग्गे ही नक रगड़ने हन जे गुरु अग्गे आपां नीवें होके बैठांगे ते फिर गुरु की साध संगत सच्ची गल है दुनिया दे विच किसे अग्गे सानूं झुकणा नहीं पवेगा सो इस करके भाई जिन्हां गुरु रामदास महाराज सच्चे पातशाह जी दीआं ये बख्शियां होईआं लावां दा आपां गुरु ने आनंद दी दात बख्शिश कीती है ते उसे ही गुरु दी बाणी दा हुकमनामा साहिब जो वधाईयां दे रूप विच पातशाह जी ने बख्शिश कीता है रामदास सरोवर नाते सब उतरे पाप कमाते मैं बेनती करदा हाँ क्योंकि अक्सर आपां घरां दे विच बड़ियां सोहणियां सोहणियां फोटोआं लाउंदे हाँ यादां लाउंदे हाँ खास करके विआह दीआं फोटोआं हुण तुसीं हरदीप सिंह जी अमृता कौर तुसीं अपने घर विच फोटोआं जरूर लाओगे जिथे तुसीं ये खुशियां दीआं फोटोआं लाउणियां हन कंधां दे उपर उथे ये गुरु दा हुकमनामा साहिब कदी नहीं भुलदे कि साडे विआह वाले दिन साडे आनंद कारज वाले दिन गुरु रामदास महाराज जी ने सानूं ये हुकमनामा बख्शिश कीता सी ये खुशियां हमेशा याद रखणियां हन सो अखीर दे विच भाई जो हमेशा ही इन्हां खुशियां दे समयां दे
उन्हां गरीब बच्चियां वास्ते अपील कीती जांदी है जो कि यह नहीं कि कोई काम नहीं हो रहा जां कोई कार्ज नहीं हो रहे। दिल्ली दे विच एयरपोर्ट तो करीबन 20 मिनट लगते हैं ग्रेटर कैलाश पार्ट 2 नानकसर गुरुद्वारा जिथे कि जो कि वो जगह करोड़ां दी है अरबां दी जगह है जिथे कि जे बिजनेस करना होवे ते हर रोज लखां दी कमाई हो सकती है पर नहीं महापुरखां ने उथे गरीब बच्चियां नूं जो पिछले 15 सालां तों पढ़ाई करवा जा रही है वो गरीब बच्चे जिन्हां पास एक वक्त खाण दी रोटी भी नहीं उन्हां नूं एजुकेशन मुफ्त पढ़ाई कपड़े किताबां खाण पीण भोजन करीबन 750 बच्चा उथे पढ़ रहा है ते ये पैसा थोड़ी संगत दी माया दे सहयोग दे नाल सारे घर चलदे हन। भाई सारी संगत नूं बेनती है कि शगन जिथे आपां बच्चियां नूं पाउणे हन उथे ये गरीब बच्चियां वास्ते आपां जरूर माया दे नाल ये योगदान किसे ने मथे वट नहीं पाउणा कोई घट तो घट वध तो वध जिन्नी भी कोई खुशी दे नाल सामने थाल पिया है ये सारी माया उन्हां गरीबां दे लिखे लगनी है। ਕਿਸੇ ਸਮੇਂ ਵੀ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ ਇੰਟਰਨੈਟ ਦੇ ਉੱਤੇ ਸਰਚ ਵੀ ਕਰ ਸਕਦੇ ਹੋ ਗੁਰੂ ਨਾਨਕ ਗਰੀਬ ਨਿਵਾਜ ਐਜੂਕੇਸ਼ਨ ਸੁਸਾਇਟੀ ਇਸ ਜਗ੍ਹਾ ਦਾ ਨਾਮ ਹੈ ਦਿੱਲੀ ਦੇ ਵਿੱਚ ਬਹੁਤ ਵੱਡਾ ਇਹ ਬਿਲਡਿੰਗ ਬਣੀ ਹੈ ਗੁਰੂ ਕੀ ਸਾਧ ਸੰਗਤ ਇੱਥੇ ਉਹ ਗਰੀਬ ਬੱਚੇ ਪੜ੍ਹਦੇ ਹਨ ਉਹਨਾਂ ਨੂੰ ਸਭ ਸਹੂਲਤਾਂ ਹਨ ਉਹਨਾਂ ਨੂੰ ਬੱਸਾਂ ਦੇ ਵਿੱਚ ਲਿਆਇਆ ਜਾਂਦਾ ਹੈ ਸਭ ਸਹੂਲਤ ਉਹਨਾਂ ਨੂੰ ਦਿੱਤੀ ਜਾਂਦੀ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਤੁਸੀਂ ਸਾਰਿਆਂ ਨੇ ਪਿਆਰ ਦੇ ਨਾਲ ਇਸ ਮਹਾਨ ਯੋਗਦਾਨ ਦੇ ਵਿੱਚ ਯੋਗ ਪਾਉਣਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ ਇੱਕ ਵਾਰ ਸਾਰੇ ਉੱਠ ਕੇ ਕਿਰਪਾਲਤਾ ਕਰੋ ਮਾਈਆਂ ਬੀਬੀਆਂ ਨੂੰ ਵੀ ਬੇਨਤੀ ਹੈ ਮੇਰੇ ਵੀਰਾਂ ਨੂੰ ਭਾਈਆਂ ਨੂੰ ਗੁਰਮੁਖਾਂ ਨੂੰ ਵੀ ਬੇਨਤੀ ਹੈ। ਇਸ ਤੋਂ ਬਾਅਦ ਜੋ ਸ਼ਗਨ ਪੈਣੇ ਹਨ ਲੜਕੀ ਅਤੇ ਲੜਕੇ ਦੇ ਮਾਤਾ ਪਿਤਾ ਜੀ ਨੇ ਹੀ ਇੱਥੇ ਸ਼ਗਨ ਪਾਉਣੇ ਹਨ। ਉਸ ਤੋਂ ਬਾਅਦ ਸਾਰੀ ਸੰਗਤ ਨੇ ਜੋ ਪਰਿਵਾਰ ਵੱਲੋਂ ਦਾਸ ਨੂੰ ਦੱਸਿਆ ਗਿਆ ਹੈ ਕਿ ਫਸਟ ਫਲੋਰ ਦੇ ਵਿੱਚ ਪ੍ਰਬੰਧ ਕੀਤਾ ਹੈ ਉੱਥੇ ਸ਼ਗਨ ਪੈਣੇ ਹਨ। ਸੋ ਇਹ ਬੇਨਤੀ ਸਭ ਨੇ ਪ੍ਰਵਾਨ ਕਰਨੀ ਸਭਨਾਂ ਨੂੰ ਜੀ ਆਇਆ ਗੁਰੂ ਕਾ ਪ੍ਰਸ਼ਾਦ ਨੂੰ ਵਰਤੇਗਾ ਉਸ ਤੋਂ ਬਾਅਦ ਤੁਸੀਂ ਸਭਨਾਂ ਨੇ ਫਿਰ ਜਾ ਕੇ ਜੋ ਅਗਲੇ ਕਾਰਜ ਹਨ ਉਹ ਨਿਭਾਉਣੇ ਹਨ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਮਹਾਨ ਗਰੀਬਾਂ ਦੀ ਸੇਵਾ ਦੇ ਵਿੱਚ ਯੋਗਦਾਨ ਪਾਉਣ ਦੀ ਕਿਰਪਾਲਤਾ ਕੀਤੀ। ਜਿਹੜੇ ਅਜੇ ਭਾਈ ਨਹੀਂ ਉੱਠੇ ਸਾਰੇ ਉੱਠ ਕੇ ਜ਼ਰੂਰ ਇਸ ਮਹਾਨ ਸੇਵਾ ਦੇ ਵਿੱਚ ਯੋਗਦਾਨ ਪਾਓ। ਬੁਲਾਓ ਜੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਜਣ ਮੜਿਆ When you stand up, just stay there. Stand up, yeah. Stay there. ਬੁਲਾਇਓ